हेलो गाइस, वेलकम टू बैक अवर यूट्यूब चैनल। आज की वीडियो च आप डिस्कस करांगे कि स्टडी परमिट एक्सटेंशन कितना अप्लाई करनी है। बहुत सारे स्टूडेंट्स आ जिन्हों का वीज़ा जिन्हें ने लॉकडाउन करके ज फ्लाइट्स डिले करके अपनी क्लासेस जड़ियाँ लेट स्टार्ट कीतियाँ, लेकिन उन्होंने वीज़ा जोड़ा उन्होंने लास्ट समेस्टर च आ गया से तो उन्होंने आपके नैक्सट समेस्टर वास्ते डैफर लिया, तो डेफिनेटली उन्हों का जोड़ा स्टडी परमिट आ वो एक समेस्टर ज कुछ ड्यूरेशन की घट होगा, तो उन्होंने स्टडी परमिट जो एक्सटेंड करना पेगा। तो कुछ स्टूडेंट इदा के ने एप्लीकेंट्स जिन्हें ने 1 ईयर का कोर्स लिया तो उन्होंने नैक्सट जो 1 ईयर के कोर्स वास्ते आपका स्टडी परमिट अप्लाई करना एक्सटेंड करना है। तो इस वीडियो आप डिस्कस करांगे स्टेप बाय स्टेप कि स्टडी परमिट किदा एक्सटेंड करना है। सब तो पहला तुसी आपका GCKey अकाउंट है जोड़ा लॉगिन कर लेना है। अगर थानू नहीं पता कि GCKey अकाउंट किदा क्रिएट करना है तो प्लीज़ मेरी पुरानी वीडियो दे विच तुसी देख सकते हो, मैं स्टेप बाय स्टेप GCKey अकाउंट जनरेट करके दिखाया होया है। मैं लिंक डिस्क्रिप्शन च पा दूंगी। सो GCKey अकाउंट लॉगिन करन तो बाद तुसी नीचे आ जाना, अपनी कोई भी एप्लीकेशन की क्वेश्चन रेडी नहीं किया होया आपां तां आपां न्यू एप्लीकेशन स्टार्ट करनी तां आपां स्टार्ट ए एप्लीकेशन अप्लाई टू कम टू कैनेडा ते जाके क्लिक कर लांगे। आपां कोई क्वेश्चन जनरेट नहीं किया, अपने कोई भी पर्सनल रेफरेंस कोड नहीं आ, सो आपां न्यू रेफरेंस कोड एक चैकलिस्ट बनावांगे। इत्थे विजिटर स्टडी एंड वर्क परमिट डिटरमाइन यूर एलिजिबिलिटी एंड अप्लाई ऑनलाइन, आपां इत्थे क्लिक करांगे क्योंकि अपना स्टडी परमिट एक्सटेंशन आ। उस तो बाद आ क्वेश्चनियर ओपन हो गया, आप इन्होंने क्वेश्चनस के बड़े केयरफुली तो करैक्ट आंसर देने हैं। इस तो बाद अपने जो डॉकूमेंट्स की एक चैकलिस्ट बन जूगी जिसे आप डॉकूमेंट्स अपलोड करके एप्लीकेशन सबमिट करनी है। सब तो पहला पूछ रहे हैं कि वट वुड लाइक टू डू इन कैनेडा, तुम कैनेडा की करना चाहते हो, तो आप स्टडी करना चाहते हैं तो आप स्टडी से क्लिक करेंगे। हाउ लोंग आर यू प्लैनिंग टू स्टे इन कैनेडा, कितना लोंग रहना, तो मोर दैन 6 मंथ होगा जो आप स्टडी परमिट लिए अप्लाई करना है। ठीक है, उस तो बाद पूछ रहे सिलेक्ट द कोड दैट मैचिज ऑन योर पासपोर्ट, जिस भी कंट्री तो थोड़ा पासपोर्ट इशू होया जां तुसी सिटीजन हो तो आप इंडिया सिलेक्ट करांगे। उस तो बाद वट इज योर करंट कंट्री एंड टेरिटरी ऑफ रेजिडेंस, प्लीज़ इनू केयरफुली फिल करो, इतने थोड़ा कैनेडा आना क्योंकि तुसी ऑलरेडी कैनेडा में स्टूडेंट हो तो तुसी आपका स्टडी परमिट एक्सटेंड करना चाहते हो, तो करंट कंट्री जी रेजिडेंस दी है वह कैनेडा आऊगी। डू यू हैव ए फैमिली मैंबर हु इज़ कनेडियन सिटीजन और परमानेंट रेजिडेंस, ठीक है, ये कुछ ऑलमोस्ट स्टूडेंट्स का नो आऊगा, लेकिन कुछ कुछ स्टूडेंट इदा के हैं जिन्हों का कोई ब्रदर सिस्टर या फैमिली मैंबर ऑलरेडी कनेडियन सिटीजन आ, तो डेफिनेटली येस करके उन्होंने डिटेल्स दे देंगे। उस तो बाद आपकी डेट ऑफ बर्थ जो भी एप्लीकेंट है वो डेट ऑफ बर्थ फिल करनी है। ठीक है, डेट ऑफ बर्थ फिल होगी, उस तो बाद नैक्सट पर क्लिक करना है। उस तो बाद पूछ रहे आर यू लॉफुल परमानेंट रेजिडेंस ऑफ द यूनाइटेड स्टेट, नो, उस तो बाद आप नैक्सट पर क्लिक कर लेंगे। वट इज़ योर करंट इमीग्रेशन स्टेटस, सो जो भी थोड़ा स्टेटस आ तुसी विजिटर हो, विजिटर तो बाद स्टडी परमिट अप्लाई कर रहे हो जां वर्क करो जो भी, जां स्टूडेंट हो तो आप स्टूडेंट, अगर कोई स्टूडेंट एक्सटेंड कर रहा है तो आप स्टूडेंट ही फिल करेंगे इतने। उस तो बाद वो पूछ रहे वट इज़ योर मैरिटल स्टेटस, तुसी मैरिड हो, सिंगल हो, डिवोर्सी हो, जो भी हो तुसी, ठीक है, तो तुसी वो आपका फिल कर देना। वट इज़ योर प्रोविंस ऑफ डेस्टिनेशन, तुसी किस प्रोविंस में रहना या पढ़ना, जो भी थोड़ा प्रोविंस होगा उसके अकॉर्डिंगली तुसी फिल कर देना। उस तो बाद वो कह रहे हैं कि आप स्टडी परमिट से टेम्परेरी रेजिडेंस दोनों अप्लाई कर सकते हैं, आप आपका स्टडी परमिट एक्सटेंड करना तो आप स्टडी परमिट नाल कॉन्टीन्यू करांगे। ठीक है, हूँ वो पूछ रहे आर यू अकंपनिंग ए फैमिली मैंबर हू हैज स्टेटस इन कैनेडा, तो नो। डू यू वॉन्ट ऑल्सो अपलाई फॉर अ वर्क परमिट, प्लीज़ तुम आपका ऑफर लैटर की लैटर ऑफ एक्सैप्टेंस चैक कर लियो, अगर तो थोड़ा कोर्स जो कोअप आज कोर्स के इंटर्नशिप आस क्लिक करके आपकी इंटर्नशिप दा इंटर्नशिप लैटर आपलोड करोगे, अदरवाइज अगर थोड़ी कोई इंटर्नशिप नहीं है कोर्स कोअप नहीं है तो तुम नो से क्लिक करोगे। उस तो बाद नैक्सट पर क्लिक करोगे। उस तो बाद पूछ रहे वैन डज योर स्टेटस इन कैनेडा एक्सपायर, भी जो थोड़ा लास्ट स्टडी परमिट है जो भी परमिट हैगा थोड़े को कदों एक्सपायर हो रहा है, तो प्लीज़ तुम इनू आपके स्टडी परमिट से जो चैक करके प्रॉपरली डेट्स जड़िया ने करैक्ट मैनशन करनिया ने। ठीक है जी, मान लो मैं किसी एप्लीकेंट का फिल कर रही हूँ जिदा स्टेटस 2021 दिसंबर
30th ਨੂੰ ਐਕਸਪਾਇਰ ਹੋ ਰਿਹਾ ਹੈ, ਤਾਂ ਉਹਨੇ ਜੈਨਨਟੇਕ 'ਚ ਨੈਕਸਟ ਆਪਦਾ ਨਿਊ ਕੋਰਸ ਸਟਾਰਟ ਕਰਨਾ। ਠੀਕ ਹੈ, ਤਾਂ ਮੈਂ ਫਿਲ ਕਰਕੇ ਨੈਕਸਟ 'ਤੇ ਕਲਿੱਕ ਕਰਤਾ। ਉਸ ਤੋਂ ਉਹ ਪੁੱਛ ਰਿਹਾ ਹੈਵ ਯੂ ਹੈਡ ਏ ਮੈਡੀਕਲ ਐਗਜ਼ਾਮੀਨੇਸ਼ਨ ਪਰਫੋਰਮਡ ਬਾਈ ICRC ਆਥੋਰਾਈਜ਼ਡ ਪੈਨਲ ਫਿਜੀਸ਼ੀਅਨ। ਅਗਰ ਤਾਂ ਤੁਹਾਡਾ ਜਿਹੜਾ ਮੈਡੀਕਲ ਆ ਉਹ 1 ਸਾਲ ਲਈ ਵੈਲਿਡ ਹੁੰਦਾ, ਅਗਰ ਤਾਂ ਤੁਹਾਡਾ ਪੁਰਾਣਾ ਵੈਲਿਡ ਪਿਆ ਤਾਂ ਤੁਸੀਂ ਇਹਦੇ ਯੈਸ ਕਰ ਦਿਉ, ਨਹੀਂ ਤਾਂ ਤੁਸੀਂ ਨੋ ਕਰ ਦਿਉ, ਕਿਉਂਕਿ ਸਟੱਡੀ ਪਰਮਿਟ ਐਕਸਟੈਂਸ਼ਨ ਦੇ ਵਿੱਚ ਜਿਹੜਾ ਮੈਡੀਕਲ ਆ ਉਹ ਕੰਪਲਸਰੀ ਨਹੀਂ ਹੁੰਦਾ। ਜੇ ਤੁਸੀਂ ਨਿਊ ਐਪਲੀਕੇਸ਼ਨ ਲਗਾ ਰਹੇ ਹੋ, ਫਸਟ ਟਾਈਮ ਲਗਾ ਰਹੇ ਹੋ, ਤਾਂ ਸਟੱਡੀ ਜਿਹੜਾ ਮੈਡੀਕਲ ਆ ਉਹ ਕੰਪਲਸਰੀ ਹੁੰਦਾ। ਠੀਕ ਹੈ, ਉਸ ਤੋਂ ਬਾਅਦ ਪੁੱਛ ਰਹੇ ਹੈਵ ਯੂ ਲਿਵਡ ਇਨ ਡੈਜ਼ਿਗਨੇਟਡ ਕੰਟਰੀ ਔਰ ਟੈਰੀਟਰੀ ਫੋਰ ਮੋਰ ਦੈਨ 6 ਮੰਥ, ਤਾਂ ਇੱਥੇ ਨੋ ਆਊਗਾ। ਅਗਰ ਤੁਸੀਂ ਕਿਤੇ ਬਾਹਰ ਨਹੀਂ ਰਹੇ ਜਾਂ 6 ਮਹੀਨੇ ਤੋਂ ਜ਼ਿਆਦਾ ਨਹੀਂ ਰਹੇ ਕਿਤੇ ਬਾਹਰ, ਤਾਂ ਤੁਸੀਂ ਨੋ ਕਰੋਗੇ। ਇਸ ਤੋਂ ਬਾਅਦ ਪੁੱਛ ਰਹੇ ਡੂ ਯੂ ਵਾਂਟ ਏ ਸਬਮਿਟ ਐਪਲੀਕੇਸ਼ਨ ਫੋਰ ਏ ਫੈਮਿਲੀ ਮੈਂਬਰ, ਤਾਂ ਨੋ। ਉਸ ਤੋਂ ਬਾਅਦ ਆਪਾਂ ਨੈਕਸਟ ਕਲਿੱਕ ਕਰ ਲਾਂਗੇ। ਉਸ ਤੋਂ ਬਾਅਦ ਉਹ ਪੁੱਛ ਰਹੇ ਕਿ ਤੁਸੀਂ ਆਪਦੀ ਐਪਲੀਕੇਸ਼ਨ ਦਾ ਅਸੈਸ ਕਿਸੇ ਨੂੰ ਦੇਣਾ ਚਾਹੁੰਦੇ ਹੋ, ਤਾਂ ਅਗਰ ਤਾਂ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਪਲੀਜ਼ ਯੈਸ ਕਰਕੇ ਡਿਟੇਲਸ ਦੇ ਦਿਓ, ਨਹੀਂ ਤਾਂ ਤੁਸੀਂ ਨੋ 'ਤੇ ਕਲਿੱਕ ਕਰ ਦਿਓ ਅਗਰ ਤੁਸੀਂ ਕਿਸੇ ਨੂੰ ਵੀ ਆਪਦੀ ਔਨਲਾਈਨ ਐਪਲੀਕੇਸ਼ਨ ਦਾ ਅਸੈਸ ਨਹੀਂ ਦੇਣਾ ਚਾਹੁੰਦੇ। ਉਸ ਤੋਂ ਬਾਅਦ ਉਹ ਪੁੱਛ ਰਿਹਾ ਕਿ ਤੁਸੀਂ ਇਨ ਪਾਸਟ 10 ਈਅਰਸ 'ਚ ਹੈਵ ਯੂ ਗਿਵਨ ਯੂਅਰ ਫਿੰਗਰਪ੍ਰਿੰਟਸ ਐਂਡ ਫੋਟੋ ਬਾਇਓਮੈਟ੍ਰਿਕਸ, ਤਾਂ ਮੋਸਟ ਆਫ ਜਿਹੜੇ ਵੀ ਐਪਲੀਕੈਂਟਸ ਆ ਅਕੋਰਡਿੰਗ ਟੂ ਮੀ ਉਹਨਾਂ ਨੇ ਦਿੱਤੇ ਹੀ ਹੋਣਗੇ, ਤਾਂ ਤੁਸੀਂ ਇੱਥੇ ਯੈਸ ਕਲਿੱਕ ਕਰੋਗੇ। ਅਗਰ ਕਿਸੇ ਨੇ ਨਹੀਂ ਦਿੱਤੇ, ਉਹ ਜ਼ਿਆਦਾ ਪੁਰਾਣੇ ਗਏ, ਤਾਂ ਉਹ ਇੱਥੇ ਨੋ ਕਲਿੱਕ ਕਰ ਸਕਦੇ ਆ। ਬਟ ਜਿਹੜੇ ਬਾਇਓਮੈਟ੍ਰਿਕਸ ਅਗਰ ਤੁਸੀਂ ਪਿਛਲੇ 10 ਸਾਲਾਂ 'ਚ ਦਿੱਤੇ, ਕਿਉਂਕਿ ਬਾਇਓਮੈਟ੍ਰਿਕਸ 10 ਈਅਰਸ ਵਾਸਤੇ ਵੈਲਿਡ ਹੁੰਦੇ ਆ, ਤਾਂ ਤੁਸੀਂ ਉੱਥੇ ਯੈਸ ਕਲਿੱਕ ਕਰਨਾ। ਉਹ ਆਟੋਮੈਟਿਕਲੀ ਤੁਹਾਡੀ ਫਾਈਲ ਨਾਲ ਅਟੈਚ ਹੋ ਜਾਣਗੇ ਥਰੂ ਤੁਹਾਡੇ ਪਾਸਪੋਰਟ ਨੰਬਰ। ਉਸ ਤੋਂ ਬਾਅਦ ਉਹ ਪੁੱਛ ਰਿਹਾ ਦੇਅਰ ਆਰ ਫੀਸਿਸ ਐਸ਼ੋਏਟ ਵਿਦ ਯੂਅਰ ਐਪਲੀਕੇਸ਼ਨ, ਵਿਲ ਯੂ ਬੀ ਪੇਇੰਗ ਯੂਅਰ ਫੀਸ ਔਰ ਐਗਜ਼ੈਂਪਟ। ਤਾਂ ਆਪਾਂ ਨੂੰ ਕੋਈ ਵੀ ਐਗਜ਼ੈਂਪਟ ਨਹੀਂ ਹੈਗਾ ਫੀਸਿਸ ਦਾ, ਆਪਾਂ ਪੇ ਹੀ ਕਰਨੀ ਆ, ਤਾਂ ਆਪਾਂ ਕਹਾਂਗੇ ਯੈਸ ਆਈ ਵਿਲ ਬੀ ਪੇਇੰਗ ਮਾਈ ਫੀਸਿਸ। ਠੀਕ ਆ, ਸੋ ਉਸ ਤੋਂ ਬਾਅਦ ਆਪਾਂ ਨੈਕਸਟ ਕਲਿੱਕ ਕਰਾਂਗੇ। ਉਸ ਤੋਂ ਬਾਅਦ ਉਹ ਪੁੱਛ ਰਿਹਾ ਆਰ ਯੂ ਏਬਲ ਟੂ ਮੇਕ ਡਿਜੀਟਲ ਕਾਪੀ ਆਫ ਯੂਅਰ ਡਾਕੂਮੈਂਟਸ ਐਂਡ ਸਕੈਨ ਔਰ ਕੈਮਰਾ, ਤਾਂ ਡੈਫੀਨੇਟਲੀ ਆਪਾਂ ਯੈਸ ਕਰਾਂਗੇ ਕਿ ਅਸੀਂ ਆਪਦੇ ਜਿਹੜੇ ਡਾਕੂਮੈਂਟਸ ਦੀ ਡਿਜੀਟਲ ਕਾਪੀ ਬਣਾ ਲਈ ਹੈ, ਤਾਂ ਅਸੀਂ ਉਹਨਾਂ ਨੂੰ ਅਪਲੋਡ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਨੈਕਸਟ 'ਤੇ ਜਾਵਾਂਗੇ। ਉਸ ਤੋਂ ਬਾਅਦ ਫਿਰ ਉਹ ਪੁੱਛ ਰਿਹਾ ਕਿ ਤੁਸੀਂ ਐਪਲੀਕੇਸ਼ਨ ਫੀਸ ਆ ਜਿਹੜੀ ਪੇ ਕਰਨੀ ਹੈ ਥਰੂ ਕਾਰਡਸ ਆ ਤੁਸੀਂ ਪੇ ਕਰ ਸਕਦੇ ਹੋ, ਤਾਂ ਆਪਾਂ ਇੱਥੇ ਯੈਸ ਕਲਿੱਕ ਕਰਾਂਗੇ। ਉਸ ਤੋਂ ਬਾਅਦ ਫਿਰ ਆਪਾਂ ਨੈਕਸਟ 'ਤੇ ਜਾਵਾਂਗੇ। ਉਸ ਤੋਂ ਬਾਅਦ ਪਲੀਜ਼ ਰਿਵਿਊ ਯੂਅਰ ਆਨਸਰਸ, ਉਹ ਕਹਿ ਰਿਹਾ ਕਿ ਜਿਹੜੇ ਕੁਐਸਚਨੀਅਰ 'ਚ ਤੁਸੀਂ ਆਨਸਰ ਦਿੱਤੇ ਉਹਨਾਂ ਨੂੰ ਪਲੀਜ਼ ਇੱਕ ਵਾਰ ਰਿਵਿਊ ਕਰ ਲਓ ਕਿ ਤੁਸੀਂ ਸਾਰੇ ਆਨਸਰਸ ਠੀਕ ਦਿੱਤੇ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਕੋਈ ਆਨਸਰ ਗਲਤ ਕਲਿੱਕ ਕਰਤਾ ਹੈ, ਤਾਂ ਤੁਸੀਂ ਐਡਿਟ ਦੀ ਆਪਸ਼ਨ 'ਤੇ ਜਾ ਕੇ ਉਸ ਆਨਸਰ ਦੀ ਅਤੇ ਉਹਨੂੰ ਜਿਹੜਾ ਕੁਰੈਕਟ ਕਰਕੇ ਸੇਵ ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਸੀਂ ਚੈੱਕ ਕਰ ਲਿਆ ਕਿ ਤੁਹਾਡੇ ਸਾਰੇ ਆਨਸਰਸ ਠੀਕ ਆ, ਤਾਂ ਤੁਸੀਂ ਕੰਟੀਨਿਊ 'ਤੇ ਕਲਿੱਕ ਕਰਨਾ। ਠੀਕ ਹੈ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਡਾਕੂਮੈਂਟਸ ਕਿੰਨੇ ਸਾਈਜ਼ ਦੇ ਹੋਣੇ ਚਾਹੀਦੇ ਆ, ਤਾਂ ਉਸ ਤੋਂ ਬਾਅਦ ਡਾਕੂਮੈਂਟ ਅਪਲੋਡਸ ਕਰਨ ਤੋਂ ਬਾਅਦ ਆਪਾਂ ਫੀ ਪੇ ਕਰਕੇ ਐਪਲੀਕੇਸ਼ਨ ਸਬਮਿਟ ਕਰ ਲਈ ਆ। ਠੀਕ ਹੈ, ਹੁਣ ਇਹ ਆਪਣੀ ਡਾਕੂਮੈਂਟਸ ਚੈੱਕ ਲਿਸਟ ਬਣ ਗਈ ਸਟੱਡੀ ਪਰਮਿਟ ਐਕਸਟੈਂਸ਼ਨ ਵਾਸਤੇ। ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਹੈਗਾ ਫੋਰਮ, ਜਿਹੜਾ ਤੁਹਾਡਾ ਮੇਨ ਫੋਰਮ ਆ ਸਟੱਡੀ ਪਰਮਿਟ ਐਕਸਟੈਂਸ਼ਨ ਵਾਸਤੇ 5709। ਮੈਂ ਇਹ ਫੋਰਮ ਕਿੱਦਾਂ ਫਿਲ ਕਰਦੇ ਹਾਂ ਸਟੈਪ ਬਾਏ ਸਟੈਪ ਇਹਦੀ ਵੀ ਵੀਡੀਓ ਪਾਈ ਹੈ, ਤੁਸੀਂ ਪਲੀਜ਼ ਲਿੰਕ ਡਿਸਕ੍ਰਿਪਸ਼ਨ 'ਚ ਦੇਖ ਕੇ ਫੋਰਮ ਵੀ ਫਿਲ ਕਰ ਸਕਦੇ ਹੋ। ਠੀਕ ਹੈ, ਉਸ ਤੋਂ ਬਾਅਦ ਤੁਹਾਡੇ ਸਪੋਰਟਿੰਗ ਡਾਕੂਮੈਂਟਸ ਆ, ਤੁਸੀਂ ਲੈਟਰ ਆਫ ਐਕਸੈਪਟੈਂਸ ਪ੍ਰੋਵਾਈਡ ਕਰਨਾ ਹੈ ਜੇ ਤੁਹਾਡਾ ਨਿਊ ਆ, ਜਾਂ ਤੁਹਾਡਾ ਸਟੱਡੀ ਪਰਮਿਟ ਅਕੋਰਡਿੰਗ ਟੂ ਤੁਹਾਡੇ ਪੁਰਾਣੇ ਲੈਟਰ ਐਕਸੈਪਟੈਂਸ ਦੇ ਘੱਟ ਆ, ਤਾਂ ਤੁਸੀਂ ਉਹੀ ਆਪਦਾ ਲੈਟਰ ਆਫ ਐਕਸੈਪਟੈਂਸ ਆ ਜਿਹੜਾ ਅਪਲੋਡ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਆਪਦਾ ਪਾਸਪੋਰਟ, ਪਾਸਪੋਰਟ ਦੇ ਨਾਲ ਤੁਸੀਂ ਆਪਦਾ ਸਟੱਡੀ ਪਰਮਿਟ ਵੀ ਅਟੈਚ ਕਰ ਦਿਓ ਜਿਹੜਾ ਤੁਹਾਡਾ ਪੁਰਾਣਾ ਸਟੱਡੀ ਪਰਮਿਟ ਹੈ ਜਦੋਂ ਤੱਕ ਵੈਲਿਡ ਆ। ਉਸ ਤੋਂ ਬਾਅਦ ਪਰੂਫ ਆਫ ਫਾਈਨੈਂਸ਼ੀਅਲਸ, ਇਹਦੇ ਵਿੱਚ ਤੁਸੀਂ ਜੇ ਕੋਈ ਫੀਸ ਭਰੀ ਆ ਕਾਲਜ ਦੀ 6 ਮੰਥ ਦੀ, 1 ਈਅਰ ਦੀ, ਤੁਸੀਂ ਆਪਦੀ ਰਿਸਿਪਟ ਅਟੈਚ ਕਰ ਦਿਓ, ਜਾਂ ਤੁਹਾਡੇ ਕੋਈ ਪੇਰੈਂਟਸ ਦੀ ਜਾਂ ਤੁਹਾਡੀ ਸਟੇਟਮੈਂਟ ਹੈ ਜਿਹਦੇ ਵਿੱਚ ਤੁਹਾਡਾ ਬੈਲੈਂਸ ਪਿਆ, ਤਾਂ ਤੁਸੀਂ ਉਹ ਸਟੇਟਮੈਂਟਸ ਆ ਜਿਹੜੀਆਂ ਬੈਂਕ ਦੀਆਂ ਅਟੈਚ ਕਰ ਸਕਦੇ ਹੋ। ਉਸ ਤੋਂ ਬਾਅਦ ਡਿਜੀਟਲ ਕਾਪੀ ਫੋਟੋ ਤੁਹਾਡੀ, ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਆ ਗਿਆ ਆਪਸ਼ਨਲ ਡਾਕੂਮੈਂਟ, ਇੱਕ ਫਾਰਮ ਆ ਜੀ ਐਂਡ ਇੱਕ ਕਲਾਇੰਟ ਇਨਫੋਰਮੇਸ਼ਨ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਕੋਈ ਵੀ ਡਾਕੂਮੈਂਟ ਤੁਸੀਂ ਸਬਮਿਟ ਕਰਨਾ ਸੀ ਬਟ ਉਹਦੀ ਆਪਸ਼ਨ ਨਹੀਂ ਆਈ, ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਐਪਲੀਕੇਸ਼ਨ ਵਾਸਤੇ ਉਹ ਜ਼ਰੂਰੀ ਆ, ਉਹ ਇਨਫੋਰਮੇਸ਼ਨ ਤੁਸੀਂ ICRC ਨੂੰ ਦੇਣੀ ਆ, ਤਾਂ ਤੁਸੀਂ ਉਹਨਾਂ ਨੂੰ ਆਪਸ਼ਨਲ ਡਾਕੂਮੈਂਟਸ ਦੀ ਕਲਾਇੰਟ ਇਨਫੋਰਮੇਸ਼ਨ ਦੇ ਵਿੱਚ ਜਿਹੜਾ ਅਪਲੋਡ ਕਰ ਸਕਦੇ ਹੋ। ਠੀਕ ਹੈ, ਉਸ ਤੋਂ ਬਾਅਦ ਨੀਚੇ ਤੁਹਾਡੀ ਐਪਲੀਕੇਸ਼ਨ ਫੀਸ ਆ ਗਈ ਸਟੱਡੀ ਪਰਮਿਟ ਦੀ $150। ਜਦੋਂ ਤੁਸੀਂ ਸਾਰੇ ਡਾਕੂਮੈਂਟਸ ਅਪਲੋਡ ਕਰ ਦੋਗੇ ਕਰੈਕਟਲੀ, ਤਾਂ ਤੁਹਾਡੇ ਇੱਥੇ ਨੈਕਸਟ ਦੀ ਆਪਸ਼ਨ ਆ ਜੂਗੀ, ਤੁਸੀਂ ਨੈਕਸਟ 'ਤੇ ਜਾ ਕੇ ਡਿਜੀਟਲ ਸਿਗਨੇਚਰ ਕਰੋਗੇ। ਉਸ ਤੋਂ ਬਾਅਦ ਉਹ ਤੁਹਾਡੇ ਤੋਂ ਕਾਰਡ ਡਿਟੇਲਸ ਮੰਗਣਗੇ, ਅਤੇ ਤੁਸੀਂ ਕਾਰਡ ਡਿਟੇਲਸ ਫਿਲ ਕਰਕੇ ਜਦੋਂ ਆਪਣੀ ਅੰਬੈਸੀ ਫੀਸ ਰਿਡਕਟ ਕਰੋਗੇ, ਤਾਂ ਉਸ ਤੋਂ ਬਾਅਦ ਤੁਹਾਡੀ ਜਿਹੜੀ ਵੀਜ਼ਾ ਸਟੱਡੀ ਪਰਮਿਟ ਐਕਸਟੈਂਸ਼ਨ ਦੀ ਜਿਹੜੀ ਐਪਲੀਕੇਸ਼ਨ ਆ ਉਹ ਸਬਮਿਟ ਹੋ ਜੂਗੀ। ਸੋ ਇਸ ਤਰ੍ਹਾਂ ਤੁਸੀਂ ਸਟੈਪ ਬਾਏ ਸਟੈਪ ਬਹੁਤ ਈਜ਼ਲੀ ਆਪਦਾ ਸਟੱਡੀ ਪਰਮਿਟ ਆ ਜਿਹੜਾ ਐਕਸਟੈਂਡ ਕਰ ਸਕਦੇ ਹੋ। ਗਾਇਜ਼, ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਐਂਡ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਹੋਰ ਇਨਫੋਰਮੇਟਿਵ ਵੀਡੀਓਜ਼ ਆ ਜਿਹੜੀਆਂ ਲੈ ਕੇ ਆ ਸਕਾਂ। ਥੈਂਕ ਯੂ ਸੋ ਮਚ ਗਾਇਜ਼, ਹੈਵ ਏ ਨਾਈਸ।